हेडिंग नंबर 4 चट्टू। प्रश्न नंबर 1, चट्टू कहानी का सार लिखो जा चट्टू कहानी नु संक्षेप करके अपने शब्दों विच लिखो। उत्तर, कुड़ी दी मां छोटा भरा ते भैन ताया ताई चाचा चाची उन्हां दे बच्चे अते दादा दादी सारे जने पाकिस्तान बनन समय उधरों भारत जान ले पिंड तो ट्रकां विच चढ़ के ननकाणा साहिब रेलवे लाइन तो पार खालसा स्कूल विखे लगे कैंप विच पुजे, जिथों ओह पूर्वी पंजाब तो आ रहे मुसलमाना नाल भरिया गड्डिया देखदे ते नाल ही चलदिया गोलियां भी। कुड़ी दा बापू ते वड्डा भरा गड्डिया दे काफलिया नाल आ रहे सन। ओह अमृतसर नेड़े किसे पिंड विच आ टिके ते अज उन्हां इथों लुधियाने जाण लई गड्डी फड़नी सी। पिंडो तुरन समय किसे ने उन्हां नूं खबर दित्ती कि कुड़ी दा मामा। पेज नंबर 24, लाहौर स्टेशन ते अपनी तिहाई मां लई पानी लैण लई उतरिया पर मुड़ ना परतिया। एह सुन के कुड़ी दी मां हयूके भरन लगी। ताई ते चाची ने उस नूं हौसला रखण लई कहा ते समान वंडन विच रुज गईआं। उन्हां दिनां विच कोई किसे कोल अफसोस नहीं सी करदा, जिसदा कोई मर जांदा ओह रो धो के आपे ही चुप कर जांदा। कुड़ी दी मां ने अथरू पुंजे ते भांडियां दी बोरी सिर ते रख के मगर मगर तुर पई। टांगे उते बैठ के रात वेले अमृतसर स्टेशन उते पुजे। स्टेशन उते विचकार जिहे खड़ी कोलो नाल लथ पथ एक माल गड्डी नू कूका मारदी देख के ओह हफड़ा तफड़ी विच गड्डी वल दौड़ पए। दौड़दी कुड़ी जिसदे सिर उते चट्टू सी, जड़ा की उसदी मां मसाला कुटन लई नाल ले जाना चाहुंदी सी, लाइन विच अड़के डिग पई। ओह उठ के संभली ते उसने चट्टू मुड़ सिर उत्ते रख लिया। एह चट्टू उन्हां नूं उस घर विचों मिलिया सी जिथे उन्हां पाकिस्तान नूं आके डेरा लाया सी। इस चट्टू विच ही उसदी मां ने नाल दे घरों मंग के लियांदे सोटे नाल कुटिया लून मिर्चा नूं दादी द्वारा किसे घरों लियांदी लस्सी विच मिला के लसम पुआल बनाया सी ते सब ने उस नाल सुखियां तंदूरी रोटियां खादियां सन। चाचे ने भज के कंधाड़े चुकी चाची नू माल गड्डी दे डब्बे विच सुटिया ते फिर दादे ते चट्टू समेत कुड़ी नू चढ़ा दिता। ताई ते मां समेत होर सारे गड्डी विच चढ़ गए। गड्डी चलदी जा रही सी, रस्ते विच दिन दा चानण होण कारण पिंड दे कस्बे उजड़े दिखाई दे रहे सन। एक दो थावां उत्ते पईआं लाशां उत्ते गिरजां लपट रहीआं सन। किसे किसे वेले कोई मुस्लिम पनाहा गिरां दी भरी बंद गड्डी उल्टी दिशा वलो आउंदी कोलो लंघदी, जिस उत्ते माल गड्डी दे मुसाफिरां वलो इक दो फायर किते जांदे। लुधियाणे पहुंच के कोलियां दी कालख नाल लथ पथ लोग प्लेटफार्म उत्ते उतरन लगे। अचानक तलवारां बरछां वाले लोकां नूं देख के इक सहम जिहा पैदा हो गया। खबर फैल गई सी कि मुसलमानां दी गड्डी नूं हिफाजत नाल पहुंचाउण लई बलोच मिलिट्री पहुंच गई है। बाहर कर्फ्यू खुल गया ते लोग समान चुकी शहर दियां सड़कां वल दौड़ पए। उस दिन इक मुसलमान मोहल्ला खाली होया सी। कुड़ी ते उसदे चाचे दे मुंडे ने चट्टू दोहां पासियां तो फड़िया होया सी। अंत ओह सारा परिवार इक मकान विच पहुंचा जिस दियां कड़ियां तो बालियां वालियां छतां देख के दादी दा हुक्का निकल गया। ताई दौड़ के बाजारों बोकर ले आई। ताई चाची ते कुड़ी ने रल के सफाई कीती ते दादा जी द्वारा लियांदी मूंगी तो चौड़ा दी बनाई खिचड़ी सब ने खादी। सरों दे तेल दा एक दीवा बाल के मुंधे रखे चट्टू उत्ते टिका दिता। दूजे दिन दादी कुछ लून साबत मिर्चा ते तनिया खरीद लियाई ते नाल ही चट्टू दे मिर्च दा डंडा भी। लून मिर्चा ते तनिया इकट्ठे ही कुट ले गए। पेज नंबर 25, दुपहरे चाचा किधरों सुन के आया कि पाकिस्तान तो आ रहे सिखा ते हिंदुआ दे काफले नू बलोच मिलिट्री ने भारत वड़न तो पहला ही मार मुकाया सी। इस गल दा कुड़ी दी मां दादी अते दादे उते बहुत बुरा असर होया। दो को दिना विच ही खबर आई कि कुड़ी दा फुफड़ जो सारे पिंड दा इकला मालक सी पिंड विच ही रह पिया सी, पर उस दी पुआ टब्बर नू नाल लैके इक तूले वाले नू सोने दे गहने दे के रावी दरिया पार करन मगरों अपने पुत्तर दे सोहरें दे पिंड पहुंच गई सी। चौथे दिन रेडियो ते खबर आई कि काफले दे पहले कुछ गड्डियां दा नुकसान होया सी। गोरखा मिलिट्री ने पहुंच के काफले दा चार्ज संभाल लिया सी
ਦਾਦੀ, ਮਾਂ ਤੇ ਤਾਈ ਨੇ ਟੁੱਟੇ ਮੰਜਿਆਂ ਦੀਆਂ ਬਾਹਾਂ ਤੇ ਪਾਵਿਆਂ ਨੂੰ ਇੱਕ ਗੁੱਠੇ ਇਕੱਠੇ ਕਰਕੇ ਗਵਾਂਢੀ ਬਾਣਿਆਂ ਦੀ ਗਾਂ ਦਾ ਗੋਹਾ ਲਿਆ ਕੇ ਕੱਚੇ ਫਰਸ਼ਾਂ ਉੱਤੇ ਪੋਚਾ ਫੇਰ ਦਿੱਤਾ। ਇੱਕ ਚੁੱਲ੍ਹਾ ਵੀ ਬਣਾ ਲਿਆ। ਚਾਚੇ ਨੇ ਨਲਕਾ ਠੀਕ ਕਰਾ ਲਿਆ। ਹੁਣ ਕੁੜੀ ਦਾ ਪਿਓ ਤੇ ਭਰਾ ਵੀ ਪਹੁੰਚ ਗਏ। ਚਾਚਾ ਭੂਆ ਨੂੰ ਉਸਦੇ ਕੁੜਮਾ ਦਿਓ ਲੈ ਆਇਆ, ਪਰ ਉਸਦਾ ਵੱਡਾ ਮੁੰਡਾ ਉੱਥੇ ਹੀ ਰਹਿ ਪਿਆ ਸੀ। ਛੋਟੇ ਮੁੰਡੇ ਭੂਆ ਦੇ ਨਾਲ ਆ ਗਏ ਸਨ। ਕੁਝ ਦਿਨ ਘਰ ਵਿਚ ਹਰ ਰੋਜ਼ ਫੁੱਫੜ ਦੀਆਂ ਗੱਲਾਂ ਹੁੰਦੀਆਂ ਰਹੀਆਂ। ਇਸ ਤਰ੍ਹਾਂ ਜ਼ਿੰਦਗੀ ਇੱਕ ਤਰ੍ਹਾਂ ਰਿੜ ਪਈ ਸੀ। ਬੱਚਿਆਂ ਨੂੰ ਸਕੂਲ ਪੜ੍ਹਨੇ ਪਾਇਆ ਗਿਆ। ਰਾਤ ਨੂੰ ਮੁੱਦੇ ਰੱਖੇ ਚੱਟੂ ਉੱਤੇ ਮਿੱਟੀ ਦੇ ਤੇਲ ਦਾ ਦੀਵਾ ਟਿਕਾ ਕੇ ਆਲੇ ਦੁਆਲੇ ਨਨਕਾਣਾ ਸਾਹਿਬ ਤੋਂ ਚੁੱਲ੍ਹੇ ਵਿਚੋਂ ਪੈਣੇ ਬਚਾ ਕੇ ਲਿਆਂਦੀ ਪੁਸਤਕ ਵਿਚੋਂ ਦਿਆਂ ਪਰੀਆਂ ਦੀਆਂ ਕਹਾਣੀਆਂ ਵਾਲੀ ਕਿਤਾਬ ਪੜ੍ਹਦੇ। ਚੱਟੂ ਹੁਣ ਸਭ ਦਾ ਸਾਂਝਾ ਸੀ। ਇੱਕ ਦਿਨ ਚਾਚੀ ਲੂਣਦਾਨੀ ਤੇ ਦੂਜੇ ਦਿਨ ਤਾਈ ਚਕਲਾ ਖਰੀਦ ਲਿਆਈ। ਮੰਜੇ ਬੁਣ ਲੈ ਗਏ। ਦੀਵਾਲੀ ਨੂੰ ਇੱਕ ਦੀਵਾ ਜਗਾ ਕੇ ਤੇ ਡੂਡੀ ਵਿਚ ਰੱਖ ਕੇ ਸ਼ਗਨ ਕਰ ਲਿਆ ਗਿਆ। ਦਾਦਾ ਜੀ ਬਾਹਰੋਂ ਮਠਿਆਈ ਫਲ ਲੈ ਆਏ, ਜਿਸ ਨੂੰ ਖਾ ਕੇ ਬੱਚੇ ਖੁਸ਼ ਹੋ ਰਹੇ ਸਨ। ਦਾਦੀ ਹਾਲੇ ਵੀ ਪਿੱਛੇ ਛੱਡੇ ਭਰੇ ਭੂਕੰਨੇ ਤੇ ਗਾਡਰਾਂ ਵਾਲੇ ਮਕਾਨ ਨੂੰ ਯਾਦ ਕਰਕੇ ਹਯੂਕੇ ਭਰਦੀ ਸੀ। ਤਾਈ ਆਪਣੇ ਨਵੇਂ ਘਰ ਦੀ ਗੱਲ ਕਰਦੀ ਰਹਿੰਦੀ ਸੀ ਤੇ ਮਾਂ ਭਰਾ ਨੂੰ ਰੋਂਦੀ ਰਹਿੰਦੀ ਸੀ। ਫਿਰ ਵੀ ਨਿੱਕੀਆਂ ਨਿੱਕੀਆਂ ਖੁਸ਼ੀ ਦੀਆਂ ਖਬਰਾਂ ਆਉਣ ਲੱਗ ਪਈਆਂ ਸਨ। ਚਾਚੇ ਨੂੰ ਆੜਤ ਦੀ ਦੁਕਾਨ ਤੇ ਸ਼ਹਿਰ ਦੇ ਗੰਦੇ ਨਾਲੇ ਵਾਲੀ ਜ਼ਮੀਨ ਠੇਕੇ ਉੱਤੇ ਮਿਲ ਗਈ ਸੀ। ਭੂਆ, ਜਿਸਨੇ ਕਦੇ ਕੱਖ ਭੰਨ ਕੇ ਦੋਹਰਾ ਨਹੀਂ ਸੀ ਕੀਤਾ, ਹੁਣ ਘਰ ਵਿਚ ਪੋਚੇ ਫੇਰਨ ਤੇ ਫੂਕਾ ਮਾਰ ਮਾਰ ਕੇ ਚੁੱਲ੍ਹੇ ਵਿਚ ਅੱਗ ਬਾਲਣ ਦਾ ਕੰਮ ਕਰਦੀ ਸੀ। ਸਫਾਈ ਦੀ ਸ਼ੌਂਕਣ ਦਾਦੀ ਦਿਨ ਚੜ੍ਹਦੇ ਤੱਕ ਸਾਰਾ ਮਕਾਨ ਹੁੰਜ ਲੈਂਦੀ ਤੇ ਥੱਕ ਕੇ ਕੱਚੀ ਕੰਧ ਨਾਲ ਢਾਸਣਾ ਲਾ ਕੇ ਰੋਣ ਲੱਗ ਪੈਂਦੀ। ਠੇਕੇ ਉੱਤੇ ਲਈ ਜ਼ਮੀਨ ਉੱਤੇ ਕੰਮ ਚਲਾਉਣ ਲਈ ਬੀਜਾਂ ਤੇ ਬਲਦ ਖਰੀਦਣ ਤੇ ਮਜ਼ਦੂਰੀ ਲਈ ਪੈਸਿਆਂ ਦੀ ਲੋੜ ਸੀ, ਜੋ ਕੋਲ ਨਹੀਂ ਸਨ। ਦਾਦਾ ਜੀ ਨੇ ਆਖਣ ਦੀ ਦੇਰ ਸੀ ਕਿ ਤਾਈ ਨੇ ਸੋਨੇ ਦੀ ਬੰਛ, ਚਾਚੀ ਨੇ ਛਾਪ, ਮਾਂ ਨੇ ਵਾਲੀਆਂ ਤੇ ਦਾਦੀ ਨੇ ਆਪਣੇ ਸੋਨੇ ਦੇ ਸਟੱਡ ਲਾ ਕੇ ਬਾਬਾ ਜੀ ਦੀ ਝੋਲੀ ਵਿਚ ਪਾ ਦਿੱਤੇ। ਇਸ ਪਿੱਛੋਂ ਘਰ ਵਿਚ ਇੱਕ ਲਾਲਟੇਨ ਤੇ ਡਾਲਡੇ ਘਿਓ ਦੀ ਇੱਕ ਪੀਪੀ ਆ ਗਈ ਤੇ ਪਰੌਂਠੇ ਆਦਿ ਪੱਕਣ ਲੱਗੇ। ਸਵੇਰੇ ਸਵੇਰੇ ਸਾਰੇ ਕੰਮਾਂ ਤੇ ਜਾਣ ਲੱਗੇ। ਦਾਦਾ ਜੀ ਸਾਫ ਸੁਥਰਾ ਪੇਜ ਨੰਬਰ 26 ਸੂਟ ਪਾ ਕੇ ਆਤੜ ਦੀ ਦੁਕਾਨ ਉੱਤੇ ਜਾ ਬੈਠੇ ਤੇ ਆਉਂਦੇ ਹੋਏ ਅਮਰੂਦ, ਨਾਸ਼ਪਤੀਆਂ ਤੇ ਉਰਦੂ ਦਾ ਅਖਬਾਰ ਖਰੀਦ ਲਿਆਉਂਦੇ। ਉਹ ਉੱਚੀ ਉੱਚੀ ਖਬਰਾਂ ਪੜ੍ਹਦੇ ਤੇ ਜਦੋਂ ਕਦੇ ਜਿਨਾਹ ਤੇ ਨਹਿਰੂ ਦਾ ਨਾਂ ਆ ਜਾਂਦਾ ਤਾਂ ਦਾਦੀ ਦੋਹਾਂ ਨੂੰ ਗਾਲਾਂ ਕੱਢਣ ਲੱਗ ਪੈਂਦੀ। ਇੱਕ ਦਿਨ ਦਾਦਾ ਜੀ ਇੱਕ ਨਿੱਕਾ ਸਟੂਲ ਖਰੀਦ ਲਿਆਏ, ਜਿਸ ਉੱਤੇ ਦਿਨੇ ਸਾਰੇ ਜਣੇ ਵਾਰੋ ਵਾਰੀ ਰੋਟੀ ਰੱਖ ਕੇ ਖਾਂਦੇ ਅਤੇ ਰਾਤ ਨੂੰ ਬੱਚੇ ਉਸ ਉੱਤੇ ਲਾਲਟੇਨ ਰੱਖ ਕੇ ਪੜ੍ਹਦੇ। ਭੂਆ ਫੁੱਫੜ ਬਾਰੇ ਸੋਚਾਂ ਵਿਚ ਡੁੱਬੀ ਰਹਿੰਦੀ। ਫਿਰ ਪਤਾ ਲੱਗਾ ਕਿ ਇਲਾਕੇ ਦੇ ਥਾਣੇਦਾਰ ਨੇ ਉਸਨੂੰ ਪਿੰਡ ਛੱਡਣ ਲਈ ਕਿਹਾ, ਪਰ ਉਸਦੇ ਅਜਿਹਾ ਨਾ ਕਰਨ ਤੇ ਉਸੇ ਥਾਣੇਦਾਰ ਨੇ ਉਸਨੂੰ ਗੋਲੀ ਮਾਰ ਦਿੱਤੀ। ਉਸਦਾ ਵੱਡਾ ਪੁੱਤਰ ਸਹੁਰਿਆਂ ਦਾ ਹੋ ਕੇ ਰਹਿ ਗਿਆ। ਭੂਆ ਨੂੰ ਪੈਸਿਆਂ ਦੀ ਤੰਗੀ ਆ ਗਈ, ਇਸ ਕਰਕੇ ਉਹ ਨਿੱਕੇ ਨਿੱਕੇ ਸਰਫੇ ਕਰਦੀ ਰਹਿੰਦੀ। ਉਸਦਾ ਪੁੱਤਰ ਪਿੰਦਰ ਵੀ ਪਰੇਸ਼ਾਨ ਰਹਿੰਦਾ। ਇੱਕ ਦਿਨ ਤਾਈ ਬਾਜ਼ਾਰੋਂ ਪੱਥਰ ਦੀ ਕੁੰਡੀ ਖਰੀਦ ਲਿਆਈ ਤੇ ਹੁਣ ਉਹਨਾਂ ਪੁਰਾਣਾ ਲੱਕੜ ਦਾ ਚੱਟੂ ਬਾਲਣ ਵਾਲੀ ਗੁੱਠ ਵਿਚ ਸੱਟ ਦਿੱਤਾ। ਪਿੰਦਰ ਨੇ ਕਾਪੀਆਂ ਕਿਤਾਬਾਂ ਦੇ ਪਰਚੇ ਵਿਚੋਂ ਪੈਸੇ ਬਚਾ ਕੇ ਦੋ ਕੁਕੜੀਆਂ ਖਰੀਦ ਲਿਆਉਂਦੀਆਂ ਤੇ ਉਹਨਾਂ ਲਈ ਖੁੱਡਾ ਵੀ ਬਣਾ ਲਿਆ। ਉਹ ਉਹਨਾਂ ਦੇ ਆਂਡੇ ਵੇਚ ਕੇ ਹਰ ਰੋਜ਼ ਇੱਕ ਆਨਾ ਮਾਂ ਦੀ ਤਲੀ ਉੱਤੇ ਰੱਖ ਦਿੰਦਾ। ਵੱਡੇ ਭਰਾ ਨੂੰ ਰਿਫਿਊਜ਼ੀ ਹੋਣ ਕਰਕੇ ਬੜਾ ਖਰਵਾ ਜਿਹਾ ਕੋਟ ਮਿਲਿਆ, ਜਿਸ ਨੂੰ ਸਾਰੇ ਜਣੇ ਵਾਰੀ ਵਾਰੀ ਪਾ ਕੇ ਖੁਸ਼ ਹੋਏ। ਸਵੇਰੇ ਭਰਾ ਪਾ ਕੇ ਕਾਲਜ ਚਲਾ ਜਾਂਦਾ ਤੇ ਰਾਤੀ ਖੇਤਾਂ ਵਿਚ ਫੇਰਾ ਮਾਰਨ ਗਏ ਬਾਪੂ ਜੀ ਪਾ ਲੈਂਦੇ। ਬਾਪੂ ਜੀ ਕਿਧਰੋਂ ਇੱਕ ਤੋਕੜ ਜਿਹੀ ਮੱਝ ਖਰੀਦ ਲਿਆਏ। ਥੋੜਾ ਥੋੜਾ ਦੁੱਧ ਸਾਰੇ ਵੰਡ ਕੇ ਪੀ ਲੈਂਦੇ ਤੇ ਥੋੜਾ ਜਿੰਨਾ ਵੇਚ ਵੀ ਲੈਂਦੇ। ਹੱਥ ਹੁਣ ਰਤਾ ਸੌਖਾ ਹੋ ਗਿਆ। ਮਾਂ ਨੇ ਕੁੜੀ ਨੂੰ ਅਨਾਭੀ ਖੱਦਰ ਦੀ ਚਾਦਰ ਲੈ ਦਿੱਤੀ। ਇਸੇ ਦੌਰਾਨ ਭੂਆ ਦੇ ਮੁੰਡੇ ਪਿੰਦਰ ਨੂੰ ਅਜਿਹਾ ਬੁਖਾਰ ਚੜਿਆ ਜਿਸਨੇ ਉਸਦੀ ਜਾਨ ਲੈ ਲਈ। ਭਰਾ ਦਾ ਕਾਲਜ ਸ਼ਹਿਰ ਦੇ ਦੂਜੇ ਸਿਰੇ ਉੱਤੇ ਸੀ। ਉਹ ਹਰ ਰੋਜ਼ ਬਾਪੂ ਜੀ ਨੂੰ ਸਾਈਕਲ ਲੈ ਕੇ ਦੇਣ ਲਈ ਕਹਿੰਦਾ, ਪਰੰਤੂ ਉਹ ਉਸਦੀ ਗੱਲ ਵੱਲ ਕੰਨ ਨਾ ਧਰਦੇ।
ਦਾਦੀ ਹੁਣ ਪਾਕਿਸਤਾਨ ਵਿੱਚ ਰਹਿ ਗਏ ਮਕਾਨ ਨੂੰ ਯਾਦ ਕਰਕੇ ਦੁਖੀ ਨਹੀਂ ਸੀ ਹੁੰਦੀ। ਹੌਲੀ ਹੌਲੀ ਉਹ ਧੀ ਦੇ ਦੁੱਖ ਨੂੰ ਵੀ ਘੱਟ ਮਹਿਸੂਸ ਕਰਨ ਲੱਗ ਪਏ। ਅਣਜਾਣੇ ਵੀ ਹੁਣ ਪਿੰਦਰ ਨੂੰ ਘੱਟ ਯਾਦ ਕਰਦੇ। ਇਸ ਤਰ੍ਹਾਂ 2 ਸਾਲ ਲੰਘ ਗਏ। ਆੜਤ ਦੀ ਦੁਕਾਨ ਹੁਣ ਪੱਕੀ ਹੋ ਗਈ। ਨੇੜੇ ਹੀ ਇੱਕ ਪਿੰਡ ਵਿੱਚ ਪੋਈ ਅਲਾਟ ਹੋ ਗਈ। ਮੁੰਡੇ ਕੁੜੀਆਂ ਸਭ ਚੰਗੇ ਸਕੂਲਾਂ ਵਿੱਚ ਦਾਖਲ ਕਰਾ ਦਿੱਤੇ ਸਨ। ਭਰਾ ਨੂੰ ਸਾਈਕਲ ਲੈ ਦਿੱਤਾ ਗਿਆ ਸੀ। ਭੂਆ ਨੂੰ ਫੁੱਫੜ ਨਾਲ ਮਾਝੇ ਅਕਾਊਂਟ ਵਾਲੀ ਭਾਰੀ ਰਕਮ ਮਿਲ ਗਈ ਸੀ। ਤਾਏ ਦੇ ਵੱਡੇ ਮੁੰਡੇ ਨੂੰ ਵੀ ਨੌਕਰੀ ਮਿਲ ਗਈ ਤੇ ਰਿਸ਼ਤੇਦਾਰ ਵੀ ਲਬਾ ਕੇ ਮਿਲ ਗਏ ਸਨ। ਕਲੇਮ ਦੇ ਕੁਝ ਪੈਸੇ ਵੀ ਮਿਲ ਗਏ ਸਨ। ਗੰਦੇ ਨਾਲੇ ਵਾਲੀ ਪੋਈ ਤੋਂ ਸਬਜ਼ੀਆਂ ਦੀ ਵੀ ਵਾਹਵਾ ਵਟਕ ਹੋਣ ਲੱਗ ਪਈ ਸੀ। ਤਾਏ ਦੇ ਮੁੰਡੇ ਦੀ ਮੰਗਣੀ ਚੰਗੇ ਘਰ ਹੋ ਗਈ ਸੀ ਤੇ ਘਰ ਵਿੱਚ ਵਿਆਹ ਦੀਆਂ ਤਿਆਰੀਆਂ ਹੋ ਰਹੀਆਂ ਸਨ। ਇੱਕ ਮਜ਼ਦੂਰ ਵਾਲਣ ਵਾਲੀ ਗੁੱਠੋਂ ਲੱਕੜੀਆਂ ਚੁੱਕ ਰਿਹਾ ਸੀ ਤੇ ਤਾਏ ਦਾ ਮੁੰਡਾ ਕੁਹਾੜੇ ਨਾਲ ਲੱਕੜਾਂ ਪਾੜ ਰਿਹਾ ਸੀ। ਬਾਲਣ ਹੇਠੋਂ ਪੁਰਾਣਾ ਚੱਟੂ ਨਿਕਲ ਆਇਆ। ਪੇਜ ਨੰਬਰ 27। ਜਿਸ ਨੂੰ ਦੇਖ ਕੇ ਤਾਈ ਨੇ ਕੁੜੀ ਨੂੰ ਕਿਹਾ ਕਿ ਉਹ ਚੱਟੂ ਸਿਰ ਤੇ ਚੁੱਕ ਕੇ ਦੌੜਦੀ ਗੱਡੀ ਦੀ ਲਾਈਨ ਵਿੱਚ ਡਿੱਗ ਪਈ ਸੀ। ਚਾਚੇ ਨੇ ਕਿਹਾ ਕਿ ਉਸ ਨੇ ਉਸ ਨੂੰ ਚੱਟੂ ਸਮੇਤ ਹੀ ਗੱਡੀ ਵਿੱਚ ਸੁੱਟ ਦਿੱਤਾ ਸੀ। ਤਾਈ ਨੇ ਕਿਹਾ ਕਿ ਇਸ ਨੇ ਚੱਟੂ ਨਹੀਂ ਸੀ ਛੱਡਿਆ, ਭਾਵੇਂ ਉਸ ਉੱਤੋਂ ਗੱਡੀ ਲੱਗ ਜਾਂਦੀ। ਇਹ ਸੁਣ ਕੇ ਤਾਏ ਦੇ ਮੁੰਡੇ ਨੇ ਕਿਹਾ, ਹਾਏ ਤੂੰ ਉਹੀ ਚੱਟੂ ਏ, ਤੇਰੀ ਓਏ, ਤੈਨੂੰ ਚੁੱਕੀ ਭਾਵੇਂ ਸਾਡੀ ਕੁੜੀ ਗੱਡੀ ਹੇਠ ਆ ਕੇ ਮਰ ਜਾਂਦੀ। ਇਹ ਕਹਿ ਕੇ ਉਸ ਨੇ ਕੁਹਾੜੇ ਦੇ ਇੱਕੋ ਵਾਰ ਨਾਲ ਚੱਟੂ ਦੇ 2 ਫਾੜ ਕਰ ਦਿੱਤੇ। ਇਹ ਦੇਖ ਕੇ ਸਾਰਾ ਟੱਬਰ ਇੱਕ ਵਾਰੀ ਹੀ ਖਿੜ ਖਿੜ ਕੇ ਹੱਸ ਪਿਆ। ਤਾਏ ਦੇ ਮੁੰਡੇ ਨੇ ਚੱਟੂ ਨੂੰ ਸਬਕ ਸਿਖਾਉਣ ਲਈ ਉਸ ਦੇ ਤੈ ਤੈ ਕੁਹਾੜੇ ਦੀਆਂ ਸੱਟਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਉਸ ਦੇ ਟੁਕੜੇ ਵਿਹੜੇ ਵਿੱਚ ਉੱਡਣ ਲੱਗੇ। ਨਾਲ ਹੀ ਠਾ ਠਾ ਕਰਦਾ ਹਾਸਾ ਵੀ ਮੱਚ ਗਿਆ। ਕੁੜੀ ਵੀ ਨਾਲ ਹੀ ਹਾਸੇ ਵਿੱਚ ਸ਼ਾਮਿਲ ਹੋ ਗਈ। ਹੱਸ ਹੱਸ ਕੇ ਸਭ ਦੀਆਂ ਬੱਖੀਆਂ ਦੁਖਣ ਲੱਗ ਪਈਆਂ ਤੇ ਅੱਖਾਂ ਵਿੱਚੋਂ ਅਥਰੂ ਵਗ ਤੁਰੇ, ਪਰ ਫਿਰ ਵੀ ਸਾਰੇ ਹੱਸੀ ਜਾ ਰਹੇ ਸਨ। ਪ੍ਰਸ਼ਨ ਨੰਬਰ 2, ਚੱਟੂ ਕਹਾਣੀ ਦਾ ਵਿਸ਼ਾ ਵਸਤੂ ਕੀ ਹੈ? ਵਿਚਾਰ ਕਰੋ। ਉੱਤਰ, ਚੱਟੂ ਕਹਾਣੀ ਸੁਖਵੰਤ ਕੌਰ ਮਾਨ ਦੀ ਲਿਖੀ ਹੋਈ ਹੈ। ਇਸ ਕਹਾਣੀ ਦਾ ਵਿਸ਼ਾ ਵਿੱਚ 1947 ਦੀ ਭਾਰਤ ਪਾਕਿ ਵੰਡ ਦੇ ਸਿੱਟੇ ਵਜੋਂ ਉਜੜੇ ਪਰਿਵਾਰਾਂ ਦੇ ਦੁੱਖਾਂ ਤਕਲੀਫਾਂ ਅਤੇ ਟਹਿ ਕੇ ਉਸਰਨ ਲਈ ਗਾਥਾ ਹੈ। ਪਾਕਿਸਤਾਨ ਬਣਨ ਸਮੇਂ ਉਧਰੋਂ ਹਿੰਦੂ ਸਿੱਖ ਪਰਿਵਾਰਾਂ ਦਾ ਟਰੱਕਾਂ ਗੱਡੀਆਂ ਤੇ ਗੱਡੀਆਂ ਉੱਤੇ ਸਵਾਰ ਹੋ ਕੇ ਭਾਰਤ ਵੱਲ ਚੱਲਣਾ, ਨਨਕਾਣਾ ਸਾਹਿਬ ਵਰਗੇ ਸਥਾਨਾਂ ਉੱਤੇ ਲੱਗੇ ਕੈਂਪਾਂ ਵਿੱਚ ਠਹਿਰਨਾ, ਬਾਲਣ ਦੀ ਥਾਂ ਸਕੂਲਾਂ ਦੇ ਡੈਸਕਾਂ ਤੇ ਲਾਇਬ੍ਰੇਰੀ ਦੀਆਂ ਪੁਸਤਕਾਂ ਨੂੰ ਚੁੱਲ੍ਹੇ ਵਿੱਚ ਪਾ ਦੇਣਾ, ਪਰਿਵਾਰਾਂ ਦੇ ਕੁਝ ਹਿੱਸਿਆਂ ਦਾ ਵੱਖਰੇ ਹੋ ਜਾਣਾ, ਕੁਝ ਜੀਆਂ ਦਾ ਰਸਤੇ ਵਿੱਚ ਮਾਰਿਆ ਜਾਣਾ, ਗੱਡੀਆਂ ਉੱਤੇ ਗੋਲੀਆਂ ਦਾ ਵਰਨਾ, ਕੋਲੇ ਨਾਲ ਲੱਥ ਪੱਥ ਗੱਡੀਆਂ ਵਿੱਚ ਸਫ਼ਰ ਕਰਨਾ, ਭੂਆ ਵਰਗੀ ਤਾਂ ਤੁਲੇ ਵਾਲੇ ਨੂੰ ਸੋਨੇ ਦੇ ਗਹਿਣੇ ਦੇ ਕੇ ਦਰਿਆ ਪਾਰ ਕਰਨਾ, ਬਜ਼ੁਰਗਾਂ ਦੀ ਬੁਰੀ ਹਾਲਤ ਹੋਣਾ, ਅੱਗੋਂ ਉਜੜੇ ਪੁਜੜੇ ਲੁੱਟੇ ਪੁੱਟੇ ਤੇ ਮਾੜੇ ਘਰਾਂ ਵਿੱਚ ਪਨਾਹ ਮਿਲਣਾ, ਲੂਣ ਮਿਰਚਾਂ ਵਾਲੀ ਲੱਸੀ ਨਾਲ ਰੋਟੀ ਖਾ ਕੇ ਤੇ ਸਰੋਂ ਦੇ ਦੀਵੇ ਨੂੰ ਮੁੱਧਾ ਮਾਰ ਕੇ ਰੱਖੇ ਚੱਟੂ ਉੱਪਰ ਟਿਕਾ ਕੇ ਜੀਵਨ ਦਾ ਮੁੜ ਆਰੰਭ ਕਰਨਾ, ਕਾਫਲਿਆਂ ਤੇ ਗੱਡੀਆਂ ਉੱਪਰ ਹੋਏ ਮੁਸਲਮਾਨਾਂ ਦੇ ਹਮਲਿਆਂ ਦੀਆਂ ਖਬਰਾਂ ਦਾ ਆਉਣਾ, ਆਪਣੇ ਪਿੱਛੇ ਰਹਿ ਗਏ ਪਰਿਵਾਰਾਂ ਤੇ ਜੀਆਂ ਬਾਰੇ ਫਿਕਰਮੰਦ ਹੋਣਾ, ਹੌਲੀ ਹੌਲੀ ਘਰ ਦੇ ਕਿਸੇ ਬੰਦੇ ਦਾ ਸਹੀ ਸਲਾਮਤ ਪਹੁੰਚਣਾ ਤੇ ਕਿਸੇ ਦੇ ਮਾਰੇ ਜਾਣ ਦੀ ਖਬਰ ਦਾ ਮਿਲਣਾ, ਪਰਿਵਾਰ ਦੇ ਸਾਰੇ ਜੀਆਂ ਦਾ ਮਿਲਣ ਵਰਤਨ ਨਾਲ ਨਵੇਂ ਘਰਾਂ ਦੀ ਸਫਾਈ ਕਰਨਾ, ਫਰਸ਼ਾਂ ਉੱਤੇ ਗੋਹਾ ਮਿੱਟੀ ਫੇਰ ਕੇ ਚੁੱਲ੍ਹਾ ਬਣਾ ਕੇ ਤੇ ਨਲਕਾ ਠੀਕ ਕਰਾ ਕੇ ਜ਼ਿੰਦਗੀ ਦੇ ਮੂੜ ਰੇੜੇ ਪਾਉਣਾ, ਫਿਰ ਘਰ ਦੇ ਜੀਆਂ ਵਿੱਚੋਂ ਕਿਸੇ ਦਾ ਲੂਨਦਾਨੀ, ਕਿਸੇ ਦਾ ਚੱਕਲਾ ਲਿਆਉਣਾ ਤੇ ਕਿਸੇ ਦਾ ਮੰਜੇ ਬੁਣ ਲੈਣਾ, ਦੀਵਾਲੀ ਮਨਾਉਣ ਲਈ ਦੀਵਾ ਜਗਾ ਕੇ ਸ਼ਗਨ ਕਰਨਾ ਤੇ ਲਿਆਂਦੀ ਮਠਿਆਈ ਖਾ ਕੇ ਬੱਚਿਆਂ ਦਾ ਖੁਸ਼ ਹੋਣਾ, ਆਪਣੇ ਪੁਰਾਣੇ ਘਰਾਂ ਨੂੰ ਯਾਦ ਕਰਕੇ ਦੁਖੀ ਹੋਣਾ, ਨਾਲ ਹੀ ਨਿੱਕੀਆਂ ਨਿੱਕੀਆਂ ਖੁਸ਼ੀਆਂ ਦਾ ਪ੍ਰਵੇਸ਼ ਕਰਨਾ, ਕੰਮ ਕਰਨ ਲਈ ਦੁਕਾਨ ਤੇ ਜ਼ਮੀਨ ਦਾ ਠੇਕੇ ਉੱਤੇ ਮਿਲਣਾ, ਭੂਆ ਵਰਗੀ ਵਿਹਲੀ ਰਹਿਣ ਵਾਲੀ ਤੀਵੀਂ ਦਾ ਵੀ ਘਰ ਦੇ ਕੰਮਾਂ ਵਿੱਚ ਲੱਗ ਜਾਣਾ, ਜ਼ਮੀਨ ਵਿੱਚੋਂ ਪੈਦਾਵਾਰ ਲੈਣ ਲਈ ਖਰਚ ਪੂਰੇ ਕਰਨ ਖਾਤਰ ਸਭ ਔਰਤਾਂ ਦਾ ਆਪਣੇ ਆਪਣੇ ਗਹਿਣੇ ਦੇਣਾ, ਕਲੇਮ ਭਰੇ ਜਾਣਾ, ਕਰ ਦਾ ਫਿਜ਼ਾ ਦਾ ਬਦਲਣ ਲੱਗ ਪੈਣਾ। ਪੇਜ ਨੰਬਰ 28। ਦੀਵੇ ਦੀ ਥਾਂ ਲਾਲਟੈਨ ਦਾ ਆ ਜਾਣਾ ਤੇ ਸੁੱਕੀਆਂ ਰੋਟੀਆਂ ਦੀ ਥਾਂ ਡਾਲਡੇ ਘਿਓ ਦੇ ਪਰੌਂਠੇ ਪੱਕਣ ਲੱਗ ਪੈਣਾ, ਘਰ ਵਿੱਚ ਸਟੂਲ ਦੇ ਪੱਥਰ ਦੀ ਕੁੰਡੀ ਆ ਜਾਣ ਤੇ ਚੱਟੂ ਨੂੰ ਬੇਕਾਰ ਚੀਜ਼ ਸਮਝ ਕੇ ਬਾਲਣ ਵਾਲੀ ਗੁੱਠ ਵਿੱਚ ਸੁੱਟ ਦੇਣਾ,
ਪਿੰਦਰ ਵਰਗੇ ਮੁੰਡੇ ਦਾ ਆਪਣੇ ਕਿਤਾਬਾਂ ਕਾਪੀਆਂ ਦੇ ਖਰਚੇ ਵਿੱਚੋਂ ਪੈਸੇ ਬਚਾ ਕੇ ਖਰੀਦੀਆਂ ਕੁੱਕੜੀਆਂ ਦੇ ਆਂਡਿਆਂ ਤੋਂ ਆਮਦਨ ਪੈਦਾ ਕਰਨ ਲੱਗ ਪੈਣਾ। ਰਫੂਜੀ ਹੋਣ ਦੇ ਨਾਤੇ ਵੱਡੇ ਭਰਾ ਨੂੰ ਮਿਲੇ ਕੋਟ ਦੀ ਵਰਤੋਂ ਹੋਰਨਾਂ ਜੀਆਂ ਦੁਆਰਾ ਵੀ ਕਰ ਲੈਣਾ, ਫਿਰ ਇੱਕ ਤੋਕੜ ਮੱਝ ਲੈ ਆਉਣਾ, ਹੌਲੀ ਹੌਲੀ ਪਾਕਿਸਤਾਨ ਵਿੱਚ ਰਹਿ ਗਏ ਮਕਾਨਾਂ ਦੇ ਵਿਛੜ ਚੁੱਕੇ ਜੀਆਂ ਦਾ ਦੁੱਖ ਭੁੱਲਦੇ ਜਾਣਾ, ਆੜਤ ਦੀ ਦੁਕਾਨ ਦਾ ਪੱਕੀ ਹੋਣਾ, ਜ਼ਮੀਨ ਵਿੱਚੋਂ ਚੰਗੀ ਆਮਦਨ ਹੋਣ ਲੱਗ ਪੈਣਾ, ਕਲੇਮਾਂ ਦੇ ਪੈਸੇ ਮਿਲ ਜਾਣਾ, ਬੱਚਿਆਂ ਦਾ ਚੰਗੇ ਸਕੂਲਾਂ ਵਿੱਚ ਪੜ੍ਹਨ ਲੱਗ ਪੈਣਾ, ਸਕੂਲ ਜਾਣ ਵਾਲੇ ਮੁੰਡੇ ਨੂੰ ਸਾਈਕਲ ਮਿਲ ਜਾਣਾ, ਤਾਏ ਦੇ ਮੁੰਡੇ ਦੀ ਚੰਗੀ ਘਰ ਵਿੱਚ ਮੰਗਣੀ ਹੋ ਜਾਣਾ, ਤੇ ਉਹ ਚੱਟੂ ਜਿਹੜਾ ਕਦੇ ਉਹਨਾਂ ਦੀ ਜ਼ਿੰਦਗੀ ਨੂੰ ਮੁੜ ਉਸਾਰਨ ਦਾ ਮੁੱਢ ਬਣਿਆ ਸੀ, ਤੇ ਜਿਸ ਨੂੰ ਸੰਭਾਲਦੀ ਹੋਈ ਕੁੜੀ ਗੱਡੀ ਥੱਲੇ ਆਉਣ ਲੱਗੀ ਸੀ, ਦਾ ਘਰ ਵਿੱਚ ਨਿਰਾਰਥਕ ਜਿਹੀ ਚੀਜ਼ ਬਣ ਜਾਣਾ, ਤੇ ਉਸ ਉੱਤੇ ਕੁਹਾੜੇ ਦਾ ਚੱਲਣਾ, ਸਭ ਦੇ ਮਨੋਰੰਜਨ ਦਾ ਸਾਧਨ ਬਣਨਾ ਆਦਿ ਘਟਨਾਵਾਂ ਪਾਕਿਸਤਾਨ ਤੋਂ ਉਜੜ ਕੇ ਆਏ ਪਰਿਵਾਰਾਂ ਦੀ ਟਈ ਕੇ ਉਸਾਰੇ ਜ਼ਿੰਦਗੀ ਦੀ ਗਾਥਾ ਨੂੰ ਹੀ ਪੇਸ਼ ਕਰਦੀਆਂ ਹਨ। ਇਸ ਦੇ ਨਾਲ ਹੀ ਇਸ ਕਹਾਣੀ ਵਿੱਚ ਪਾਕਿਸਤਾਨ ਤੋਂ ਉਜੜਨ ਸਮੇਂ ਲੋਕਾਂ ਨੂੰ ਪੇਸ਼ ਆਈਆਂ ਦੁਸ਼ਵਾਰੀਆਂ, ਮੁਸ਼ਕਿਲਾਂ ਤੇ ਮਾਨਸਿਕ ਸੰਤਾਪਾਂ ਤੇ ਸਦਮਿਆਂ ਦਾ ਵੀ ਇਸ ਕਹਾਣੀ ਵਿੱਚ ਖੂਬ ਚਿਤਰਨ ਹੋਇਆ ਹੈ, ਪਰੰਤੂ ਕਥਾ ਕਹਾਣੀ ਪੁਸਤਕ ਦੀ ਸੰਪਾਦਕਾ ਦੇ ਕਥਨ ਅਨੁਸਾਰ ਇਸ ਕਹਾਣੀ ਦੀ ਲੇਖਿਕਾ ਇਨ੍ਹਾਂ ਸਦਮਿਆਂ ਦਾ ਰੁੰਦਨ ਸਿਰਜਣ ਦੀ ਥਾਂ ਕੁਕਨੂਮ ਵਾਂਗ ਸਵਾਹ ਵਿੱਚੋਂ ਜਿਉਂਦਾ ਹੋ ਉੱਠਦੇ ਬੰਦੇ ਵਿੱਚ ਦਿਲਚਸਪੀ ਰੱਖਦੀ ਹੈ। ਮੌਤ ਤੋਂ ਉਰੇ ਉਰੇ ਬਚ ਗਏ ਬੰਦੇ ਵਿੱਚ ਜਿਉਣ ਦੀ ਲੋਚਾ, ਤਸੱਲੀ ਅਤੇ ਛੇਤੀ ਤੋਂ ਛੇਤੀ ਜ਼ਿੰਦਗੀ ਦੀ ਜੀਵਨ ਰੋਏ ਵਿੱਚ ਪਰਤ ਆਉਣ ਦੀ ਤਾਂਘ ਉਸਦੀ ਕਹਾਣੀ ਦੀ ਇੱਕ ਅਹਿਮ ਅੰਤਰਦ੍ਰਿਸ਼ਟੀ ਹੈ। ਇਸ ਕਹਾਣੀ ਵਿੱਚ ਚੱਟੂ ਨੂੰ ਤੈ ਤੈ ਕਰਕੇ ਫਾੜ ਦੇ ਪਾਤਰ ਉਜਾੜੇ ਦਾ ਸਾਰਾ ਗਮ ਅਤੇ ਤ੍ਰਾਸ ਠਾ ਠਾ ਕਰਦੇ ਹਾਸੇ ਵਿੱਚੋਂ ਖੋਰ ਦਿੰਦੇ ਹਨ। ਮਨੁੱਖੀ ਸਮਰਥਾ ਵਿੱਚ ਵਿਸ਼ਵਾਸ ਹਰ ਭਿਆਨਕ ਅਤੇ ਬੱਜਰ ਸਥਿਤੀ ਵਿੱਚੋਂ ਜੇਤੂ ਹੋ ਕੇ ਨਿਕਲਣ ਲਈ ਜੂਝਦੀ ਮਨੁੱਖਤਾ ਦਾ ਪ੍ਰਮਾਣ ਹੈ। ਇਹ ਪ੍ਰਕਾਰ ਇਸ ਇਤਿਹਾਸਿਕ ਸੰਦਰਭ ਵਿੱਚ ਲਿਖੀ ਇੱਕ ਸੁੰਦਰ ਯਥਾਰਥਕ ਤੇ ਮਨੋਵਿਗਿਆਨਿਕ ਕਹਾਣੀ ਹੈ।